ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੇਰਾ ਨਾਮ ਗੁਰਲੀਨ ਹੈ ਤਾਂ ਮੈਂ ਇੱਕ ਸਰਟੀਫਾਈਡ ਲਾਈਫ ਕੋਚ ਹਾਂ। ਅੱਜ ਆਪਾਂ ਕੁਝ ਗੱਲਾਂ ਕਰਾਂਗੇ ਆਈਸੋਲੇਸ਼ਨ ਨੂੰ ਲੈ ਕੇ, ਲੋਨਲੀਨੈਸ ਨੂੰ ਲੈ ਕੇ, ਇੱਕ ਜੋ ਤਨਹਾਈ ਜਾਂ ਇਕੱਲਾਪਨ ਸਾਰਿਆਂ ਨੂੰ ਮਹਿਸੂਸ ਹੁੰਦਾ ਆ, ਉਹਦੇ ਬਾਰੇ ਥੋੜ੍ਹੀਆਂ ਗੱਲਾਂ ਕਰਾਂਗੇ ਕਿਉਂਕਿ ਇਹ ਇੱਕ ਬਹੁਤ ਵੱਡਾ ਟੌਪਿਕ ਹੈ ਜਿਹਦੇ ਬਾਰੇ ਆਪਾਂ ਖੁੱਲ੍ਹ ਕੇ ਗੱਲਾਂ ਨਹੀਂ ਕਰਦੇ, ਸਪੈਸ਼ਲੀ ਆਪਣੇ ਕਲਚਰ ਦੇ ਵਿੱਚ। ਕਈ ਵਾਰ ਇੱਦਾਂ ਹੁੰਦਾ ਹੈ ਆਪਾਂ ਜ਼ਿੰਦਗੀ ਵਿੱਚ ਬਹੁਤ ਮਸਰੂਫ ਹੁੰਦੇ ਆ, ਬਿਜ਼ੀ ਹੁੰਦੇ ਆ, ਆਪਣੇ ਆਸ-ਪਾਸ ਬਹੁਤ ਲੋਕੀ ਹੁੰਦੇ ਆ, ਪਰ ਤਾਂ ਵੀ ਆਪਾਂ ਇੱਕ ਇਕੱਲਾਪਨ ਮਹਿਸੂਸ ਕਰਦੇ ਆ। ਆਪਾਂ ਨੂੰ ਲੱਗਦਾ ਹੈ ਕਿ ਉਹੀ ਲੋਕ ਇਕੱਲਾਪਨ ਮਹਿਸੂਸ ਕਰਦੇ ਹੈ ਜੋ ਇਕੱਲੇ ਰਹਿੰਦੇ ਆ ਜਾਂ ਇਕੱਲੇ ਕੰਮ ਕਰਦੇ ਹੈ, ਜਿਨ੍ਹਾਂ ਦੇ ਆਸ-ਪਾਸ ਲੋਕੀ ਹੈ ਨਹੀਂ। ਪਰ ਇਹ ਗੱਲ ਸੱਚ ਨਹੀਂ ਹੈ। ਬਹੁਤ ਲੋਕੀ ਬਹੁਤ ਫੈਮਿਲੀ ਮੈਂਬਰਸ ਦੇ ਅਰਾਊਂਡ, ਫਰੈਂਡਸ ਦੇ ਅਰਾਊਂਡ ਵੀ ਇਕੱਲਾਪਨ ਮਹਿਸੂਸ ਕਰਦੇ ਆ। ਆਪਣਾ ਕਲਚਰ ਬਹੁਤ ਕਮਿਊਨਿਟੀ ਬੇਸਡ ਹੈਗਾ ਆ। ਆਪਾਂ ਬਹੁਤ ਲੋਕਾਂ ਨੂੰ ਜਾਣਦੇ ਹਾਂ, ਆਪਣਾ ਨੈਟਵਰਕ ਬਹੁਤ ਵੱਡਾ ਹੁੰਦਾ ਹੈ। ਤਾਂ ਹੀ ਆਪਣੇ ਵਿਆਹਾਂ ਸ਼ਾਦੀਆਂ 'ਤੇ ਕਈ ਵਾਰ 500 ਲੋਕ, 1000 ਲੋਕ ਜਾਂ ਉਸ ਤੋਂ ਵੀ ਜ਼ਿਆਦਾ ਲੋਕਾਂ ਨੂੰ ਆਪਾਂ ਬੁਲਾਉਂਦੇ ਹਾਂ। ਪਰ ਤਾਂ ਵੀ ਆਪਾਂ ਦੇਖਦੇ ਹਾਂ ਕਿ ਜੋ ਇਕੱਲਾਪਨ ਹੈ, ਇੱਕ ਤਨਹਾਈ ਹੈ, ਬਹੁਤ ਲੋਕਾਂ ਵਿੱਚ ਹੈਗੀ ਹੈ, ਪਰ ਇਹਦੇ ਬਾਰੇ ਆਪਾਂ ਖੁੱਲ੍ਹ ਕੇ ਗੱਲ ਨਹੀਂ ਕਰਦੇ। ਲੋਕੀ ਅੰਦਰੋਂ ਅੰਦਰ ਹੀ ਇਹ ਮਹਿਸੂਸ ਕਰਦੇ ਹੈ, ਪਰ ਖੁੱਲ੍ਹ ਕੇ ਆਪਾਂ ਕਿਸੇ ਨਾਲ ਗੱਲ ਨਹੀਂ ਕਰ ਪਾਉਂਦੇ। ਇੱਕ ਇਹਦਾ ਵੱਡਾ ਕਾਰਨ ਇਹ ਹੈ ਕਿ ਆਪਾਂ ਬਹੁਤ ਲੋਕਾਂ ਨੂੰ ਜਾਣਦੇ ਹਾਂ, ਪਰ ਬਹੁਤ ਘੱਟ ਲੋਕ ਹੁੰਦੇ ਆ ਜਿਨ੍ਹਾਂ ਨਾਲ ਆਪਾਂ ਬਿਲਕੁਲ ਆਪਣੇ ਮਨ ਦੀਆਂ ਗੱਲਾਂ ਕਰ ਸਕੀਏ। ਕੋਈ ਪਰਫੋਰਮੈਂਸ ਨਾ ਹੋਵੇ, ਕੋਈ ਦਿਖਾਵਾ ਨਾ ਹੋਵੇ, ਕੋਈ ਆਪਾਂ ਮਾਸਕ ਨਾ ਪਾਇਆ ਹੋਵੇ। ਆਪਾਂ ਖੁੱਲ੍ਹ ਕੇ ਜਿਹੋ ਜਿਹੇ ਆਪਾਂ ਹੈ ਉਹੋ ਜਿਹੀਆਂ ਗੱਲਾਂ ਉਹਨਾਂ ਨਾਲ ਕਰ ਸਕੀਏ। ਇੱਕ ਹੋਰ ਗੱਲ ਜੋ ਬਹੁਤ ਆਪਾਂ ਦੇਖਦੇ ਹਾਂ ਆਪਣੀ ਕਮਿਊਨਿਟੀ ਦੇ ਵਿੱਚ ਕਿ ਡਿਸਮਿਸਲ ਹੋ ਜਾਂਦਾ ਹੈ। ਜੇ ਕੋਈ ਵੀ ਆਪਾਂ ਨੂੰ ਆਪਣੀਆਂ ਫੀਲਿੰਗਸ ਬਾਰੇ ਸ਼ੇਅਰ ਕਰੇ, ਕੋਈ ਕਹੇ ਉਹਨਾਂ ਨੂੰ ਇਕੱਲਾਪਨ ਮਹਿਸੂਸ ਹੋ ਰਿਹਾ ਹੈ ਜਾਂ ਇੱਦਾਂ ਮਹਿਸੂਸ ਹੋ ਰਿਹਾ ਆ, ਆਪਾਂ ਉਹਨਾਂ ਨੂੰ ਜ਼ਿਆਦਾਤਰ ਇਹ ਸਲਾਹ ਦਿੰਦੇ ਹਾਂ ਕਿ ਆਪਣੇ ਟਾਈਮ ਨਾਲ ਤੁਸੀਂ ਬਿਜ਼ੀ ਰਹੋ। ਪਰ ਜੇ ਆਪਾਂ ਦੇਖਦੇ ਹਾਂ ਬਹੁਤ ਲੋਕੀ ਬਿਜ਼ੀ ਆ, ਪਰ ਤਾਂ ਵੀ ਉਹ ਕਿਤੇ ਨਾ ਕਿਤੇ ਜਦੋਂ ਸੌਣ ਜਾਂਦੇ ਆ ਜਾਂ ਸੁਬਾਹ ਉੱਠਦੇ ਆ ਜਾਂ ਉਹਨਾਂ ਨੂੰ 2 ਸੈਕਿੰਡ ਮਿਲਦੇ ਆ ਆਪਣੇ ਨਾਲ, ਉਹ ਤਾਂ ਵੀ ਇਕੱਲਾਪਨ ਮਹਿਸੂਸ ਕਰਦੇ ਆ। ਸੋ ਆਪਾਂ ਨੂੰ ਇਹ ਥੋੜ੍ਹਾ ਹੋਰ ਡੂੰਘਾ ਜਾ ਕੇ ਇਹਦੇ ਬਾਰੇ ਸਮਝਣ ਦੀ ਲੋੜ ਹੈ, ਇਹੋ ਜਿਹਾ ਕਿਉਂ ਹੁੰਦਾ ਆ। ਆਪਾਂ ਕਾਫੀ ਹੱਦ ਤੱਕ ਇਹ ਸਿੱਖਿਆ ਹੋਇਆ ਹੈ ਕਿ ਬਿਜ਼ੀ ਰਹਿਣ ਨਾਲ ਆਪਣੀ ਜੋ ਤਨਹਾਈ ਹੈ, ਇਕੱਲਾਪਨ ਹੈ, ਉਹ ਦੂਰ ਚਲੇ ਜਾਂਦਾ ਹੈ। ਪਰ ਉਹ ਕੁਝ ਸਮੇਂ ਲਈ ਹੀ ਦੂਰ ਜਾਂਦਾ ਆ। ਹੋ ਸਕਦਾ ਹੈ ਤੁਹਾਡੇ ਆਸ-ਪਾਸ ਦੇ ਲੋਕ ਤੁਹਾਨੂੰ ਉਹ ਸੁਜੈਸਟ ਕਰ ਰਹੇ ਹੋ ਕਿਉਂਕਿ ਤੁਸੀਂ ਓਵਰਥਿੰਕ ਕਰ ਰਹੇ ਹੋ ਜਾਂ ਆਪਣੇ ਥੋਟਸ ਵਿੱਚ ਸਟਕ ਹੋ। ਉਹ ਇੱਕ ਡੈਫੀਨੇਟਲੀ ਸੈਪਰੇਟ ਟੌਪਿਕ ਹੈ। ਪਰ ਇਕੱਲਾ ਬਿਜ਼ੀ ਰਹਿਣ ਨਾਲ ਦੂਰ ਨਹੀਂ ਜਾਂਦਾ ਹੈ। ਤੀਜੀ ਗੱਲ, ਆਪਾਂ ਕਿਸੇ 'ਤੇ ਬਰਡਨ ਨਹੀਂ ਬਣਨਾ ਚਾਹੁੰਦੇ, ਤਾਂ ਕਰਕੇ ਆਪਾਂ ਉਹਨਾਂ ਨੂੰ ਦੱਸਦੇ ਨਹੀਂ ਆ ਆਪਾਂ ਕਿਹੋ ਜਿਹਾ ਮਹਿਸੂਸ ਕਰ ਰਹੇ ਹਾਂ। ਆਪਣੇ ਫੈਮਿਲੀ ਮੈਂਬਰਸ ਨਾਲ ਸ਼ੇਅਰ ਨਹੀਂ ਕਰਦੇ ਕਿਉਂਕਿ ਉਹ ਵੀ ਟੈਨਸ਼ਨ ਲਓਗੇ। ਕਿਤੇ ਨਾ ਕਿਤੇ ਆਪਾਂ ਛੋਟੇ ਹੁੰਦੇ ਤੋਂ ਇਹ ਵੀ ਸਿੱਖਦੇ ਆਏ ਹਾਂ ਕਿ ਆਪਾਂ ਨੂੰ ਆਪਣੇ ਇਮੋਸ਼ਨਸ ਅੰਦਰ ਰੱਖਣੇ ਚਾਹੀਦੇ ਆ, ਐਕਸਪ੍ਰੈਸ ਨਹੀਂ ਕਰਨੇ ਚਾਹੀਦੇ। ਆਪਾਂ ਨੂੰ ਇੱਕ ਪ੍ਰਿਟੈਂਡ ਕਰਨਾ ਚਾਹੀਦਾ ਹੈ ਕਿ ਆਪਾਂ ਖੁਸ਼ ਹਾਂ, ਠੀਕ ਹਾਂ। ਕਿਸੇ ਨੂੰ ਨਹੀਂ ਪਤਾ ਲੱਗਣਾ ਚਾਹੀਦਾ ਆਪਣੇ ਘਰ ਵਿੱਚ ਕੀ ਹੋ ਰਿਹਾ ਹੈ ਜਾਂ ਆਪਣੇ ਮਨ ਵਿੱਚ ਕੀ ਹੋ ਰਿਹਾ ਆ। ਪਰ ਆਪਾਂ ਹੁਣ ਇਹੋ ਜਿਹੇ ਸਮੇਂ ਵਿੱਚ ਰਹਿ ਰਹੇ ਹਾਂ ਜਿੱਥੇ ਆਪਾਂ ਨੂੰ ਆਪਣਾ ਧਿਆਨ ਰੱਖਣਾ ਜ਼ਿਆਦਾ ਜ਼ਰੂਰੀ ਹੈ, ਤਾਂ ਆਪਣੇ ਆਪ ਨੂੰ ਸਮਝਣਾ ਜ਼ਿਆਦਾ ਜ਼ਰੂਰੀ ਹੈ। ਤਾਂ ਉਹਦੇ ਲਈ ਜੇ ਤੁਹਾਨੂੰ ਲੋਕਾਂ ਦੀ ਮਦਦ ਚਾਹੀਦੀ ਹੈ, ਤੁਸੀਂ ਕਿਸੇ ਨਾਲ ਗੱਲ ਕਰਨਾ ਚਾਹੁੰਦੇ ਆ, ਮੈਨੂੰ ਲੱਗਦਾ ਉਹ ਜ਼ਿਆਦਾ ਜ਼ਰੂਰੀ ਹੈ ਇਹ ਸੋਚਣ ਨਾਲੋਂ ਕਿ ਉਹ ਕੀ ਸੋਚੂਗੇ ਜਾਂ ਉਹਨਾਂ ਨੂੰ ਲੱਗੂਗਾ ਅਸੀਂ ਠੀਕ ਨਹੀਂ ਆ। ਆਪਾਂ ਇਹ ਚਾਹੇ ਐਕਸੈਪਟ ਕਰੀਏ ਜਾਂ ਨਹੀਂ ਕਰੀਏ, ਬਟ ਇੱਕ ਕਲਚਰਲੀ ਇਸ ਜਨਰੇਸ਼ਨ ਵਿੱਚ ਆਪਾਂ ਨੂੰ ਲਗਭਗ ਪਤਾ ਆ ਹਰੇਕ ਦੇ ਘਰ ਕੀ ਚੱਲ ਰਿਹਾ ਆ, ਉਹ ਕਿਹੋ ਜਿਹਾ ਮਹਿਸੂਸ ਕਰ ਰਹੇ ਆ, ਉਹ ਖੁਸ਼ ਹੈ ਜਾਂ ਨਹੀਂ ਖੁਸ਼। ਜਦ ਤੁਸੀਂ ਕਿਸੇ ਇਨਸਾਨ ਨੂੰ ਮਿਲਦੇ ਆ, ਉਹਨਾਂ ਦੀ ਐਨਰਜੀ ਮਹਿਸੂਸ ਕਰਦੇ ਆ, ਤੁਹਾਨੂੰ ਪਤਾ ਲੱਗ ਜਾਂਦਾ ਹੈ ਇਹ ਇਨਸਾਨ ਠੀਕ ਹੈ ਜਾਂ ਨਹੀਂ ਠੀਕ। ਸੋ ਆਪਾਂ ਉਹ ਸਟੇਜ ਤੋਂ ਹੁਣ ਅੱਗੇ ਕਿਉਂ ਨਹੀਂ ਵੱਧ ਸਕਦੇ। ਆਪਾਂ ਨੂੰ ਵਧਣਾ ਚਾਹੀਦਾ ਆ ਜਿੱਥੇ ਆਪਾਂ ਖੁੱਲ੍ਹ ਕੇ ਇਹੋ ਜਿਹੀਆਂ ਗੱਲਾਂ ਕਰ ਸਕੀਏ, ਖੁੱਲ੍ਹ ਕੇ ਇੱਕ ਦੂਸਰੇ ਨੂੰ ਸਮਝ ਸਕੀਏ, ਖੁੱਲ੍ਹ ਕੇ ਮਦਦ ਕਰ ਸਕੀਏ ਇੱਕ ਦੂਸਰੇ ਦੀ, ਕਿਉਂਕਿ ਆਪਣੀ ਕਮਿਊਨਿਟੀ ਵਿੱਚ ਉਸ ਚੀਜ਼ ਦੀ ਬਹੁਤ ਲੋੜ ਆ ਇਸ ਟਾਈਮ। ਹੁਣ ਆਪਾਂ ਇਹ ਗੱਲ ਕਰਦੇ ਹਾਂ ਕਿ ਆਪਾਂ ਨੂੰ ਉਹ ਡਿਸਕਨੈਕਸ਼ਨ ਫੀਲ ਕਿਉਂ ਹੁੰਦਾ ਆ, ਉਹ ਇੱਕ ਲੋਨਲੀਨੈਸ, ਤਨਹਾਈ ਕਿੱਥੋਂ ਸਟਾਰਟ ਹੋ ਜਾਂਦੀ ਆ। ਇੱਕ ਇਹਦਾ ਬਹੁਤ ਵੱਡਾ ਕਾਰਨ ਹੈ ਆਪਾਂ ਆਪਣੀਆਂ ਫੀਲਿੰਗਸ ਨਾਲ ਬੈਠਣਾ ਨਹੀਂ ਸਿੱਖੇ। ਆਪਾਂ ਨੂੰ ਹਮੇਸ਼ਾ ਸਿਖਾਇਆ ਜਾਂਦਾ ਹੈ ਤੁਸੀਂ
ਕੋਈ ਵੀ ਔਖੀ ਘੜੀ ਚੋਂ ਨਿਕਲ ਰਹੇ ਹਾਂ, ਔਖੇ ਸਮੇਂ ਚੋਂ ਨਿਕਲ ਰਹੇ ਹਾਂ, ਤੁਸੀਂ ਬਸ ਉਸ ਤੋਂ ਇੱਕ ਜੰਪ ਲੈਣਾ ਸਿੱਖ ਲਓ। ਤੁਸੀਂ ਸਿੱਖ ਲਓ ਉਸ ਚੋਂ ਫਟਾਫਟ ਕਿੱਦਾਂ ਨਿਕਲਣਾ ਹੈ ਤਾਂ ਕਿ ਤੁਸੀਂ ਸਟਕ ਨਾ ਹੋ ਜਾਓ। ਆਪਣਾ ਗੋਲ ਸੀਗਾ ਆਪਾਂ ਸਿੱਖੀਏ ਕਿ ਆਪਾਂ ਉਹਦੇ ਵਿੱਚ ਸਟਕ ਨਾ ਹੋ ਜਾਈਏ, ਉਹਦੇ ਵਿੱਚ ਫਸ ਨਾ ਜਾਈਏ। ਪਰ ਆਪਾਂ ਇਹ ਤਾਂ ਸਿੱਖੇ ਹੀ ਨਹੀਂ ਆਪਣੀਆਂ ਫੀਲਿੰਗਸ ਨਾਲ ਬੈਠਣਾ ਕਿੱਦਾਂ ਆ। ਆਪਾਂ ਇਹ ਸਿੱਖ ਗਏ ਉਸ ਤੋਂ ਜੰਪ ਕਰਕੇ ਅੱਗੇ ਕਿੱਦਾਂ ਪਹੁੰਚਣਾ ਹੈ। ਪਰ ਜਦ ਆਪਾਂ ਜੰਪ ਕਰਦੇ ਹਾਂ, ਆਪਣੀ ਬੋਡੀ ਹਮੇਸ਼ਾ ਉਹ ਇਨਸੀਡੈਂਟਸ ਯਾਦ ਰੱਖਦੀ ਹੈ। ਆਪਾਂ ਨੂੰ ਲੱਗਦਾ ਹੈ ਉਹ ਯਾਦ ਨਹੀਂ ਰੱਖਦੀ, ਪਰ ਤਾਂ ਕਰਕੇ ਵੀ ਹੈਲਥ ਇਸ਼ੂਜ਼ ਬਹੁਤ ਆਉਂਦੇ ਆ ਜਾਂ ਇੱਕ ਮਨ ਦਾ ਤਣਾਅ ਹੋਣਾ ਸ਼ੁਰੂ ਹੋ ਜਾਂਦਾ ਆ। ਐਂਡ ਕਈ ਵਾਰ ਆਪਾਂ ਨੂੰ ਸਾਲੋਂ ਸਾਲ ਨਹੀਂ ਪਤਾ ਲੱਗਦਾ ਕਿ ਆਪਾਂ ਇਹੋ ਜਿਹਾ ਕਿਉਂ ਮਹਿਸੂਸ ਕਰ ਰਹੇ ਹਾਂ, ਕਿਉਂਕਿ ਆਪਾਂ ਆਪਣੇ ਫੀਲਿੰਗਸ ਨਾਲ ਬੈਠਣਾ ਨਹੀਂ ਸਿੱਖੇ। ਆਪਣੇ ਥੋਟਸ ਤਾਂ ਫੀਲਿੰਗਸ ਦੋ ਅੱਡ-ਅੱਡ ਚੀਜ਼ਾਂ ਹੈ। ਥੋਟਸ ਆਪਣੇ ਮਾਈਂਡ ਕ੍ਰੀਏਟ ਕਰਦਾ ਹੈ, ਫੀਲਿੰਗਸ ਆਪਣੀ ਬੋਡੀ ਵਿੱਚ ਮਹਿਸੂਸ ਕੀਤੀਆਂ ਜਾਂਦੀਆਂ ਹੈ। ਜ਼ਿਆਦਾਤਰ ਆਪਾਂ ਆਪਣੇ ਥੋਟਸ ਤਾਂ ਫੀਲਿੰਗਸ ਨੂੰ ਮਿਕਸ ਕਰ ਦੇਈਦਾ ਹੈ, ਤਾਂ ਫਿਰ ਆਪਾਂ ਨੂੰ ਡਰ ਲੱਗਿਆ ਰਹਿੰਦਾ ਹੈ ਕਿ ਆਪਾਂ ਇਹਦੇ ਵਿੱਚ ਸਟਕ ਨਾ ਰਹਿ ਜਾਈਏ, ਇਹਦੇ ਵਿੱਚ ਫਸ ਨਾ ਜਾਈਏ। ਆਪਾਂ ਫਟਾਫਟ ਬਸ ਵਧੀਆ ਫੀਲ ਕਰਨਾ ਚਾਹੁੰਦੇ ਹਾਂ, ਫਟਾਫਟ ਠੀਕ ਫੀਲ ਕਰਨਾ ਚਾਹੁੰਦੇ ਹਾਂ। ਪਰ ਕੀ ਤੁਹਾਨੂੰ ਪਤਾ ਆ ਜੇ ਤੁਸੀਂ ਆਪਣੀ ਫੀਲਿੰਗਸ ਨਾਲ ਬਸ 90 ਸੈਕਿੰਡਸ ਬੈਠਣਾ ਸਿੱਖ ਜਾਓ, ਬਸ ਬੈਠਣਾ ਹੈ ਉਹਦੇ ਨਾਲ। ਜੇ ਤੁਹਾਨੂੰ ਤਕਲੀਫ ਮਹਿਸੂਸ ਹੋ ਰਹੀ ਹੈ ਜਾਂ ਖੁਸ਼ੀ ਮਹਿਸੂਸ ਹੋ ਰਹੀ ਹੈ, ਕੋਈ ਵੀ ਇਮੋਸ਼ਨ ਮਹਿਸੂਸ ਹੋ ਰਿਹਾ ਆ, ਆਪਾਂ ਉਹਦੇ ਨਾਲ ਬੈਠ ਸਕਦੇ ਹਾਂ। ਆਪਾਂ ਨੂੰ ਉਹ ਤੋਂ ਭੱਜਣ ਦੀ ਲੋੜ ਨਹੀਂ ਹੈ। ਆਪਾਂ ਜਦ ਭੱਜਣ ਦੀ ਕੋਸ਼ਿਸ਼ ਕਰਦੇ ਹਾਂ, ਆਪਣੇ ਥੋਟਸ ਵਿੱਚ ਆ ਜਾਂਦੇ ਹੁਣ ਮੈਂ ਕੀ ਕਰਾਂ, ਹੁਣ ਮੈਂ ਕਿੱਦਾਂ ਬੈਟਰ ਹੋਵਾਂ, ਜਾਂ ਮੈਨੂੰ ਇਹੋ ਜਿਹਾ ਕਿਉਂ ਮਹਿਸੂਸ ਹੋ ਰਿਹਾ ਹੈ। ਫਿਰ ਆਪਾਂ ਥੋਟਸ ਤਾਂ ਫੀਲਿੰਗਸ ਮਿਕਸ ਕਰ ਦਿੰਦੇ ਹਾਂ। ਆਪਣੇ ਥੋਟਸ ਵੀ ਆਪਾਂ ਓਬਜ਼ਰਵ ਕਰ ਸਕਦੇ ਹਾਂ, ਪਰ ਜਦ ਆਪਾਂ ਨੂੰ ਇੱਕ ਫੀਲਿੰਗ ਆਉਂਦੀ ਹੈ, ਆਪਾਂ ਬਸ ਉਹਨਾਂ ਬੈਠਣਾ ਸਿੱਖ ਸਕਦੇ ਹਾਂ। ਉਹ ਪਹਿਲਾਂ ਪਹਿਲਾਂ ਬਹੁਤ ਮੁਸ਼ਕਿਲ ਲੱਗਦਾ ਹੈ, ਪਰ ਕੁਛ ਸਮੇਂ ਬਾਅਦ ਤੁਹਾਡੀ ਬੋਡੀ ਰੈਗੂਲੇਟ ਹੋਣ ਲੱਗ ਜਾਂਦੀ ਹੈ। ਅੱਜ ਕੱਲ੍ਹ ਆਪਾਂ ਬਹੁਤ ਗੱਲਾਂ ਕਰਦੇ ਹਾਂ ਨਰਵਸ ਸਿਸਟਮ ਰੈਗੂਲੇਸ਼ਨ ਬਾਰੇ, ਕਿਉਂਕਿ ਆਪਣੀ ਬੋਡੀ ਕਈ ਵਾਰ ਬਹੁਤ ਸਾਲ ਇੱਕ ਪਰਫਾਰਮੈਂਸ, ਇੱਕ ਗੋ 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 ਸਟੇਜ ਤੋਂ ਨਿਕਲ ਰਹੀ ਹੁੰਦੀ ਹੈ। ਤਾਂ ਲੇਟਰ ਜਾ ਕੇ ਆਪਾਂ ਨੂੰ ਲਾਈਫ 'ਚ ਪਤਾ ਲੱਗਦਾ ਹੈ ਕਿ ਆਪਣਾ ਨਰਵਸ ਸਿਸਟਮ ਡਿਸਟਰਬ ਹੋ ਗਿਆ ਆ। ਆਪਣੀ ਬੋਡੀ ਕਾਫੀ ਵਾਰ ਕੁਛ ਨੋਰਮਲ ਚੀਜ਼ਾਂ ਵੀ ਨਹੀਂ ਕਰ ਪਾਉਂਦੀ। ਕਾਫੀ ਵਾਰ ਕਹਿੰਦੀ ਹੈ ਮੈਨੂੰ ਐਕਸਟਰਾ ਰੈਸਟ ਚਾਹੀਦੀ ਹੈ। ਕਾਫੀ ਵਾਰ ਕਹਿੰਦੀ ਹੈ ਹੁਣ ਮੈਨੂੰ ਤਕਲੀਫ ਹੋ ਰਹੀ ਹੈ, ਮੇਰੇ ਵੱਲ ਧਿਆਨ ਦਿਓ। ਪਰ ਆਪਾਂ ਫਿਰ ਵੀ ਧਿਆਨ ਨਹੀਂ ਦਿੰਦੇ। ਜਦੋਂ ਆਪਾਂ ਫੀਲਿੰਗਸ ਨਾਲ ਬੈਠਦੇ ਨਹੀਂ ਹਾਂ, ਬਹੁਤ ਸਾਲ ਇੱਦਾਂ ਹੀ ਕੱਢ ਦਿੰਦੇ ਹਾਂ, ਆਪਾਂ ਖੁਦ ਤੋਂ ਹੀ ਦੂਰ ਹੋ ਜਾਂਦੇ ਹਾਂ, ਕਿਉਂਕਿ ਆਪਾਂ ਖੁਦ ਦੇ ਲਈ ਉਹ ਸਮਾਂ ਨਹੀਂ ਕੱਢਿਆ, ਖੁਦ ਨੂੰ ਮਹਿਸੂਸ ਕਰਨ ਲਈ ਉਹ ਸਮਾਂ ਨਹੀਂ ਕੱਢਿਆ। ਉਹਦੇ ਕਰਕੇ ਵੀ ਆਪਾਂ ਨੂੰ ਲੋਨਲੀਨੈਸ ਫੀਲ ਹੋਣ ਲੱਗ ਜਾਂਦੀ ਹੈ। ਇੱਕ ਹੋਰ ਕਾਰਨ ਹੈ ਤਨਹਾਈ ਦਾ, ਐਕਸਪੈਕਟੇਸ਼ਨਸ। ਕਈ ਵਾਰ ਆਪਾਂ ਲੱਭਦੇ ਹਾਂ ਆਪਾਂ ਨੂੰ ਉਹੋ ਜਿਹੇ ਇਨਸਾਨ ਮਿਲਣ ਜਿਨ੍ਹਾਂ ਨਾਲ ਆਪਾਂ ਉਹੋ ਜਿਹਾ ਸਮਾਂ ਸਪੈਂਡ ਕਰ ਸਕੀਏ ਜਿੱਦਾਂ ਦਾ ਆਪਾਂ ਚਾਹੁੰਦੇ ਹਾਂ, ਪਰ ਕਈ ਵਾਰ ਜ਼ਿੰਦਗੀ ਵਿੱਚ ਉਹ ਨਹੀਂ ਹੁੰਦਾ। ਜਾਂ ਆਪਾਂ ਚਾਹੁੰਦੇ ਹਾਂ ਕੋਈ ਇਨਸਾਨ ਮੇਰੇ ਲਈ ਵਕਤ ਕੱਢੇ, ਉਹ ਮੈਨੂੰ ਇੱਥੇ ਲੈ ਕੇ ਜਾਏ ਜਾਂ ਮੇਰੇ ਲਈ ਕੇਅਰ ਕਰੇ, ਪਰ ਕਈ ਵਾਰ ਆਪਾਂ ਨੂੰ ਉਹ ਮਿਲਦਾ ਨਹੀਂ ਹੈ ਲਾਈਫ ਦੇ ਵਿੱਚ। ਤਾਂ ਉਹ ਇੱਕ ਸੈਡਨੈਸ ਆਪਣੇ 'ਚ ਪੈਦਾ ਕਰਦੀ ਹੈ। ਮੈਨੂੰ ਲੱਗਦਾ ਹੈ ਕਮਿਊਨਿਟੀ ਹੋਣਾ, ਆਪਣੇ ਫੈਮਿਲੀ ਹੋਣਾ, ਫਰੈਂਡਸ ਹੋਣਾ, ਇਹ ਬਹੁਤ ਜ਼ਰੂਰੀ ਹੈ। ਤਾਂ ਆਪਣੀਆਂ ਜੋ ਐਕਸਪੈਕਟੇਸ਼ਨਸ ਹੈ ਉਹ ਜ਼ਿਆਦਾਤਰ ਇੱਕ ਜਾਂ ਦੋ ਇਨਸਾਨ ਪੂਰੇ ਨਹੀਂ ਕਰ ਸਕਦੇ। ਆਪਾਂ ਨੂੰ ਇੱਕ ਕਮਿਊਨਿਟੀ ਚਾਹੀਦੀ ਹੈ, ਅੱਡ-ਅੱਡ ਲੋਕ ਚਾਹੀਦੇ ਹੈ। ਕੁਛ ਲੋਕ ਜਿਨ੍ਹਾਂ ਨਾਲ ਆਪਾਂ ਦਿਲ ਦੀਆਂ ਗੱਲਾਂ ਕਰ ਸਕੀਏ, ਕੁਛ ਲੋਕ ਜਿਨ੍ਹਾਂ ਨਾਲ ਆਪਾਂ ਆਪਣੀਆਂ ਹੌਬੀਜ਼ ਕਰ ਸਕੀਏ। ਪਰ ਬਿਫੋਰ ਆਪਾਂ ਉਹ ਕਮਿਊਨਿਟੀ ਬਣਾ ਸਕੀਏ, ਆਪਾਂ ਨੂੰ ਖੁਦ ਦੇ ਨਾਲ ਆਪਣਾ ਰਿਸ਼ਤਾ ਕਿਹੋ ਜਿਹਾ ਆ, ਉਹ ਥੋੜ੍ਹਾ ਡੂੰਘਾ ਕਰਨਾ ਪੈਂਦਾ ਆ। ਉਹਦੇ ਲਈ ਥੋੜ੍ਹਾ ਸਮਾਂ ਕੱਢਣਾ ਪੈਂਦਾ ਆ, ਜੋ ਆਪਾਂ ਨੂੰ ਕਦੀ ਸਿਖਾਇਆ ਨਹੀਂ ਗਿਆ। ਆਪਾਂ ਨੂੰ ਉਹਦੀ ਇੰਪੋਰਟੈਂਸ ਨਹੀਂ ਪਤਾ। ਪਰ ਅੱਜ ਦੇ ਟਾਈਮ ਵਿੱਚ ਰਿਸਰਚ ਕਹਿੰਦੀ ਹੈ, ਜਾਂ ਮੈਂ ਖੁਦ ਦੇ ਐਕਸਪੀਰੀਅੰਸ ਤੋਂ ਇਹ ਗੱਲ ਕਹਿ ਸਕਦੀ ਹਾਂ, ਜਦ ਤੁਸੀਂ ਖੁਦ ਦੇ ਲਈ ਟਾਈਮ ਕੱਢਦੇ ਹਾਂ, ਖੁਦ ਦੀ ਟੇਕ ਕੇਅਰ ਕਰਦੇ ਹਾਂ, ਮੇ ਬੀ ਖੁਦ ਨੂੰ ਇੱਕ ਨਵਾਂ ਐਕਸਪੀਰੀਅੰਸ ਦਿੰਦੇ ਹਾਂ, ਆਪਣੀਆਂ ਹੌਬੀਜ਼ ਫੋਲੋ ਕਰਦੇ ਹਾਂ, ਤੁਹਾਡੀ ਐਨਰਜੀ ਸ਼ਿਫਟ ਹੋਣ ਲੱਗ ਜਾਂਦੀ ਆ, ਜਿਹਦੇ ਕਰਕੇ ਤੁਹਾਡੇ ਆਸ-ਪਾਸ ਦੇ ਲੋਕਾਂ ਦੀ ਵੀ ਐਨਰਜੀ ਸ਼ਿਫਟ ਹੋਣ ਲੱਗ ਜਾਂਦੀ ਹੈ। ਪਰ ਬਿਫੋਰ ਆਪਾਂ ਦੂਜਿਆਂ ਨਾਲ ਉਹ ਕਨੈਕਸ਼ਨ ਬਣਾ ਸਕੀਏ, ਆਪਾਂ ਨੂੰ ਉਹ ਖੁਦ ਦੇ ਨਾਲ ਬਣਾਉਣਾ ਬਹੁਤ ਜ਼ਰੂਰੀ ਹੈ। ਆਪਾਂ ਬਹੁਤ ਯੰਗ ਏਜ ਵਿੱਚ ਇੱਕ ਪਰਫੋਰਮੈਂਸ, ਇੱਕ ਮਾਸਕ ਪਾਉਣਾ ਸ਼ੁਰੂ ਕਰ ਦਿੰਦੇ ਹਾਂ। ਜੇ ਆਪਾਂ ਇੱਦਾਂ
ਕਰਾਂਗੇ ਫਿਰ ਆਪਾਂ ਨੂੰ ਰਿਵਾਰਡ ਮਿਲੂਗਾ, ਮੈਨੂੰ ਹੋਰ ਲੋਕੀ ਪਸੰਦ ਕਰੂਗੇ। ਜੇ ਮੈਂ ਇਹੋ ਜਿਹੀ ਜੌਬ ਕਰੂੰਗੀ ਜਾਂ ਕਰੂੰਗਾ, ਮੈਨੂੰ ਫਿਰ ਰਿਸਪੈਕਟ ਮਿਲੂਗੀ। ਕਾਫ਼ੀ ਲੋਕ ਜਿਹੋ ਜਿਹੀ ਉਹ ਜ਼ਿੰਦਗੀ ਜੀਣਾ ਚਾਹੁੰਦੇ ਆ, ਉਹੋ ਜਿਹੀ ਉਹ ਜੀ ਨਹੀਂ ਪਾਏ, ਜਾਂ ਉਹੋ ਜਿਹਾ ਉਹ ਸਮਾਂ ਨਹੀਂ ਖੁਦ ਲਈ ਕੱਢ ਪਾਏ, ਉਹ ਆਪਣਾ ਐਂਬੀਸ਼ਨ ਨਹੀਂ ਫੋਲੋ ਕਰ ਪਾਏ, ਆਪਣੇ ਡਰੀਮਸ ਨਹੀਂ ਫੋਲੋ ਕਰ ਪਾਏ, ਤਾਂ ਫਿਰ ਆਪਾਂ ਖੁਦ ਤੋਂ ਬਹੁਤ ਦੂਰ ਜਾਣ ਲੱਗ ਜਾਂਦੇ ਆ। ਆਪਣੀ ਜੋ ਬਾਹਰਲੀ ਪਰਫੋਰਮੈਂਸ ਹੈ, ਜਿਹੋ ਜਿਹਾ ਮੈਂ ਦੁਨੀਆ ਲਈ ਇਹ ਹੈ, ਮੈਂ ਠੀਕ ਆ, ਮੈਂ ਵਧੀਆ ਆ, ਪਰ ਜੋ ਅੰਦਰ ਜੋ ਆਪਣੀ ਰੂਹ ਮਹਿਸੂਸ ਕਰ ਰਹੀ ਹੈ, ਉਹਨੂੰ ਆਪਾਂ ਸ਼ਰਿੰਕ ਕਰਨਾ ਸ਼ੁਰੂ ਕਰ ਦਿੰਦੇ ਆ। ਸੋ ਬਾਹਰੋਂ ਆਪਾਂ ਵਾਈਡਰ ਹੋ ਗਏ ਆ, ਬਰੋਡ ਹੋ ਗਏ ਆ, ਆਪਾਂ ਨੂੰ ਐਪਰੀਸੀਏਸ਼ਨ ਮਿਲ ਰਹੀ ਹੈ ਲੋਕਾਂ ਤੋਂ, ਸ਼ਾਇਦ ਰਿਸਪੈਕਟ ਮਿਲ ਰਹੀ ਹੈ, ਪਰ ਜੋ ਮੇਰੀ ਰੂਹ ਹੈ ਉਹਨੂੰ ਆਪਾਂ ਬਹੁਤ ਛੋਟਾ ਕਰ ਦਿੱਤਾ ਹੈ। ਜਦ ਤੱਕ ਆਪਾਂ ਆਪਣੀ ਰੂਹ ਨੂੰ ਵੱਡਾ ਕਰਨਾ ਨਹੀਂ ਸਿੱਖੋਗੇ, ਉਹੋ ਜਿਹੀ ਜ਼ਿੰਦਗੀ ਜੀਣਾ ਨਹੀਂ ਸਿੱਖੋਗੇ ਜਿਹੋ ਜਿਹੀ ਮੈਂ ਜੀਣਾ ਚਾਹੁੰਦੀ ਹਾਂ ਦਿਲੋਂ, ਮਨੋਂ ਉਹ ਚੀਜ਼ਾਂ ਨਹੀਂ ਕਰੂੰਗੀ ਜਿਹ 'ਚ ਮੈਨੂੰ ਖੁਸ਼ੀ ਮਿਲਦੀ ਹੈ। ਮੈਂ ਉਹੋ ਜਿਹਾ ਬਿਹੇਵ ਨਹੀਂ ਕਰੂੰਗੀ ਜਿਹੋ ਜਿਹੀ ਮੈਨੂੰ ਖੁਸ਼ੀ ਮਿਲਦੀ ਹੈ। ਫਿਰ ਚਾਹੇ ਸਾਰੀ ਦੁਨੀਆ ਮੇਰੇ ਨਾਲ ਪਿਆਰ ਕਰ ਲਏ, ਮੈਨੂੰ ਵਧੀਆ ਨਹੀਂ ਮਹਿਸੂਸ ਹੋਊਗਾ। ਸੋ ਆਪਣੀ ਜੋ ਖੁਦ ਦੇ ਨਾਲ ਰਿਲੇਸ਼ਨਸ਼ਿਪ ਹੈ, ਖੁਦ ਦੇ ਨਾਲ ਜੋ ਯਾਰੀ ਦੋਸਤੀ ਹੈ, ਉਹ ਬਰਕਰਾਰ ਰੱਖਣੀ ਜ਼ਿਆਦਾ ਜ਼ਰੂਰੀ ਹੈ, ਕਿਉਂਕਿ ਉਹ ਆਪਣੇ ਨਾਲ ਹਰ ਸਮੇਂ ਹੈ। ਜਦ ਆਪਾਂ ਉੱਠਦੇ ਹਾਂ, ਬੈਠਦੇ ਹਾਂ, ਸੌਂਦੇ ਹਾਂ, ਦੁਨੀਆ ਵਾਲੀ ਵੀ ਜ਼ਰੂਰੀ ਹੈ। ਆਪਾਂ ਹਿਊਮਨ ਬੀਇੰਗਸ ਹਾਂ, ਆਪਾਂ ਨੂੰ ਸੋਸ਼ਲਾਈਜ਼ ਕਰਨਾ ਬਹੁਤ ਜ਼ਰੂਰੀ ਹੈ, ਪਰ ਉਸ ਤੋਂ ਵੀ ਜ਼ਰੂਰੀ ਹੈ ਆਪਾਂ ਖੁਦ ਦੇ ਬਾਰੇ ਕਿਹੋ ਜਿਹਾ ਮਹਿਸੂਸ ਕਰਦੇ ਹਾਂ, ਕੀ ਆਪਾਂ ਉਹ ਚੀਜ਼ਾਂ ਕਰ ਰਹੇ ਹਾਂ ਜੋ ਖੁਦ ਦੇ ਲਈ ਜ਼ਰੂਰੀ ਹੈ, ਕੀ ਆਪਾਂ ਆਪਣੀ ਟੇਕ ਕੇਅਰ ਕਰ ਰਹੇ ਹਾਂ ਜਿਹੋ ਜਿਹੀ ਮੈਨੂੰ ਜ਼ਰੂਰਤ ਹੈ। ਸੋ ਇਹ ਸਾਰੀਆਂ ਗੱਲਾਂ ਵੀ ਆਪਾਂ ਨੂੰ, ਜਦ ਆਪਾਂ ਖੁਦ ਦੀ ਸੋਲ, ਆਪਣੀ ਰੂਹ ਨੂੰ ਥੋੜ੍ਹਾ ਸ਼ਰਿੰਕ ਕਰ ਦਿੰਦੇ ਹਾਂ, ਇੱਕ ਅੰਦਰੋਂ ਆਪਾਂ ਨੂੰ ਫੀਲਿੰਗ ਆਉਂਦੀ ਹੈ, ਇੱਕ ਇਕੱਲੇਪਨ ਦੀ ਫੀਲਿੰਗ ਆਉਂਦੀ ਹੈ। ਆਪਾਂ ਚਾਹੁੰਦੇ ਹਾਂ ਕਿ ਲੋਕ ਮੈਨੂੰ ਸਮਝਣ, ਪਰ ਆਪਾਂ ਖੁਦ ਨੂੰ ਹੀ ਨਹੀਂ ਸਮਝ ਪਾਉਂਦੇ। ਤਾਂ ਕਰਕੇ ਆਪਾਂ ਨੂੰ ਜ਼ਿਆਦਾ ਐਕਸਪੈਕਟੇਸ਼ਨ ਹੁੰਦੀ ਹੈ ਕਿ ਕੋਈ ਹੋਰ ਇਨਸਾਨ ਮੇਰੀ ਜ਼ਿੰਦਗੀ 'ਚ ਆ ਕੇ ਮੈਨੂੰ ਸਮਝੇ, ਮੇਰੇ ਨਾਲ ਬੈਠੇ, ਮੈਨੂੰ ਉਹ ਸਮਾਂ ਦੇ। ਪਰ ਮੈਂ ਤੁਹਾਨੂੰ ਇਨਕਰੇਜ ਕਰੂੰਗੀ ਕਿ ਤੁਸੀਂ ਖੁਦ ਨਾਲ ਉਹੋ ਜਿਹਾ ਟਾਈਮ ਸਪੈਂਡ ਕਰਨਾ ਸਿੱਖੋ, ਉਹਦੇ ਨਾਲ ਤੁਹਾਨੂੰ ਬਹੁਤ ਵਧੀਆ ਮਹਿਸੂਸ ਹੋਏਗਾ। ਤਾਂ ਤੁਸੀਂ ਹਾਲੇ ਵੀ ਜਿਹੜੀ ਵੀ ਸਟੇਜ ਆਫ ਲਾਈਫ 'ਤੇ ਹੋ, ਤੁਸੀਂ ਆਪਣੀ ਜ਼ਿੰਦਗੀ ਆਪਣੇ ਹਿਸਾਬ ਨਾਲ ਜੀ ਸਕਦੇ ਆ। ਹਾਂਜੀ, ਬਹੁਤ ਡਰ ਹੈ, ਬਹੁਤ ਚੈਲੰਜਸ ਹੈਗੇ ਆ, ਹਾਲੇ ਵੀ ਆਪਾਂ ਕੋਲ ਓਪਰਚੁਨਿਟੀ ਹੈਗੀ ਹੈ ਕਿ ਆਪਾਂ ਆਪਣੀ ਜ਼ਿੰਦਗੀ ਵਿੱਚ ਚੇਂਜਸ ਲੈ ਕੇ ਆ ਸਕੀਏ, ਆਪਾਂ ਬੈਟਰ ਫੀਲ ਕਰ ਸਕੀਏ ਜ਼ਿੰਦਗੀ ਬਾਰੇ, ਖੁਦ ਦੇ ਬਾਰੇ। ਇੱਕ ਹੋਰ ਰੀਜ਼ਨ ਬਾਰੇ ਮੈਂ ਗੱਲ ਕਰਨਾ ਚਾਹੂੰਗੀ, ਉਹ ਇਹ ਹੈ ਕਿ ਲਾਈਫ ਕਈ ਵਾਰ ਆਪਾਂ ਨੂੰ ਥੋੜ੍ਹਾ ਜਿਹਾ ਨੱਜ ਦੇ ਰਹੀ ਹੁੰਦੀ ਹੈ, ਥੋੜ੍ਹਾ ਜਿਹਾ ਆਪਾਂ ਨੂੰ ਕਲੂ ਦੇ ਰਹੀ ਹੁੰਦੀ ਹੈ, ਜੋ ਆਪਣੀਆਂ ਜਿਹੋ ਜਿਹੀਆਂ ਵੀ ਫੀਲਿੰਗਸ ਹੈ, ਜੇ ਆਪਾਂ ਉਹਨਾਂ ਨਾਲ ਬੈਠਣਾ ਸਿੱਖ ਜਾਈਏ, ਤੁਸੀਂ ਨੋਟਿਸ ਕਰੋਗੇ ਕਿ ਆਪਣੀਆਂ ਫੀਲਿੰਗਸ ਆਪਾਂ ਨੂੰ ਕੋਈ ਨਾ ਕੋਈ ਮੈਸੇਜ ਦੇਣ ਦੀ ਕੋਸ਼ਿਸ਼ ਕਰ ਰਹੀਆਂ ਹੁੰਦੀਆਂ ਆ। ਸੋ ਮੈਨੂੰ ਲੱਗਦਾ ਹੈ ਆਈਸੋਲੇਸ਼ਨ ਵੀ ਜਾਂ ਲੋਨਲੀਨੈਸ ਆਪਾਂ ਨੂੰ ਇੱਕ ਮੈਸੇਜ ਦੇਣਾ ਚਾਹ ਰਹੀ ਹੈ ਕਿ ਆਪਾਂ ਜ਼ਿੰਦਗੀ ਨੂੰ ਥੋੜ੍ਹੀ ਹੋਰ ਡੂੰਘਾਈ ਨਾਲ ਦੇਖਣਾ ਸਿੱਖ ਲਈਏ, ਸਮਝਣਾ ਸਿੱਖ ਲਈਏ। ਕਾਫ਼ੀ ਲੋਕ ਇਕੱਲਾਪਨ ਉਦੋਂ ਵੀ ਮਹਿਸੂਸ ਕਰਦੇ ਹੈ ਜਦੋਂ ਉਹਨਾਂ ਕੋਲ ਇੱਕ ਪਰਿਵਾਰ ਵੀ ਹੈ, ਦੋਸਤ ਵੀ ਹੈ, ਉਹਨਾਂ ਦਾ ਕੰਮ ਵੀ ਠੀਕ ਚੱਲ ਰਿਹਾ, ਫਿਰ ਉਹਨਾਂ ਨੂੰ ਲੱਗਦਾ ਹੋਰ ਕੀ ਹੈ, ਹੋਰ ਕੀ ਰਹਿ ਗਿਆ ਆ ਮੇਰੀ ਜ਼ਿੰਦਗੀ ਵਿੱਚ ਜੋ ਮੈਨੂੰ ਇੱਕ ਇਕੱਲਾਪਨ ਵਾਲੀ ਫੀਲਿੰਗ ਦੇ ਰਿਹਾ ਹੈ। ਫਿਰ ਇੱਕ ਗਿਲਟ ਆਉਣ ਲੱਗ ਜਾਂਦਾ ਆ। ਪਰ ਮੈਨੂੰ ਲੱਗਦਾ ਹੈ ਕਿ ਲਾਈਫ ਇੱਕ ਆਪਾਂ ਨੂੰ ਨੱਜ ਦੇ ਰਹੀ ਹੁੰਦੀ ਹੈ ਕਿ ਆਪਾਂ ਜ਼ਿੰਦਗੀ ਨੂੰ ਹੋਰ ਡੂੰਘਾਈ ਨਾਲ ਦੇਖਣਾ ਸਿੱਖੀਏ, ਸਮਝਣਾ ਸਿੱਖ ਲਈਏ। ਫਿਰ ਆਪਣੇ ਮਨ ਵਿੱਚ ਕਈ ਇਹੋ ਜਿਹੇ ਸਵਾਲ ਆਉਂਦੇ ਆ ਕਿ ਕੀ ਜ਼ਿੰਦਗੀ ਬਸ ਪੈਸਿਆਂ ਬਾਰੇ ਹੈ, ਕੀ ਜ਼ਿੰਦਗੀ ਬਸ ਲੋਕਾਂ ਬਾਰੇ ਹੈ, ਕੀ ਜ਼ਿੰਦਗੀ ਬਸ ਇਹੋ ਜਿਹੀਆਂ ਚੀਜ਼ਾਂ ਬਾਰੇ ਹੈ ਜਿਹੋ ਜਿਹੀ ਮੈਂ ਜ਼ਿੰਦਗੀ ਜੀ ਰਿਹਾ ਹਾਂ। ਜੇ ਨਹੀਂ ਤਾਂ ਫਿਰ ਹੋਰ ਕੀ ਹੈ ਜ਼ਿੰਦਗੀ ਵਿੱਚ। ਇਹ ਆਪਣੇ 'ਤੇ ਆ, ਆਪਾਂ ਜਿਹੋ ਜਿਹੇ ਸਵਾਲ ਜ਼ਿੰਦਗੀ ਵਿੱਚ ਸੋਚਾਂਗੇ, ਪੁੱਛਾਂਗੇ, ਆਪਾਂ ਨੂੰ ਉਹਦੇ ਆਨਸਰਸ ਵੀ ਜ਼ਰੂਰ ਮਿਲ ਜੂਗੇ। ਹੋ ਸਕਦਾ ਹੈ ਉਹ ਜਵਾਬ ਤੁਹਾਨੂੰ ਕੋਈ ਬੁੱਕ ਵਿੱਚ ਮਿਲ ਜਾਏ, ਕੋਈ ਵੀਡੀਓ ਵਿੱਚ ਮਿਲ ਜਾਏ, ਜਾਂ ਫਿਰ ਜਦ ਤੁਸੀਂ ਖੁਦ ਨਾਲ ਸਮਾਂ ਬਿਤਾ ਰਹੇ ਹੋ, ਤੁਸੀਂ ਇੱਕ ਵਾਕ 'ਤੇ ਆ, ਨੇਚਰ ਵਿੱਚ ਆ, ਤੁਹਾਨੂੰ ਕਈ ਵਾਰ ਜਵਾਬ ਉਦੋਂ ਵੀ ਮਿਲ ਜਾਂਦਾ ਆ। ਇਹਦੇ ਵਿੱਚ ਇੰਪੋਰਟੈਂਟ ਗੱਲ ਇਹ ਆ ਕਿ ਆਪਾਂ ਸਵਾਲ ਪੁੱਛੀਏ, ਆਪਾਂ ਕਿਊਰੀਅਸ ਰਹੀਏ ਉਹ ਗੱਲਾਂ ਨੂੰ ਲੈ ਕੇ ਜਿੱਥੇ ਆਪਾਂ
ਜ਼ਿੰਦਗੀ ਨੂੰ ਬਿਹਤਰ ਜੀਣਾ ਚਾਹੁੰਦੇ ਹਾਂ, ਇੱਕ ਜੋ ਜ਼ਿੰਦਗੀ ਦੀ ਡੂੰਘਾਈ ਹੈ ਉਹਨੂੰ ਸਿੱਖਣਾ ਚਾਹੁੰਦੇ ਹਾਂ, ਜਦ ਆਪਾਂ ਇਹੋ ਜਿਹੇ ਕੁਐਸਚਨਸ ਪੁੱਛਦੇ ਹਾਂ, ਸਮਝਦੇ ਹਾਂ, ਆਪਣੀ ਜੋ ਰੋਜ਼ਦਾਰ ਦੀ ਜ਼ਿੰਦਗੀ ਹੈ ਉਹ ਹੋਰ ਈਜ਼ੀ ਗੋਇੰਗ ਹੋ ਜਾਂਦੀ ਹੈ, ਹੋਰ ਵਧੀਆ ਹੋ ਜਾਂਦੀ ਹੈ। ਇਹੋ ਜਿਹੇ ਸਵਾਲ ਤੁਹਾਨੂੰ ਆਪਦੀ ਰੋਜ਼ ਦੀ ਜ਼ਿੰਦਗੀ ਤੋਂ ਦੂਰ ਨਹੀਂ ਲੈ ਕੇ ਜਾਓਗੇ, ਇਹ ਤੁਹਾਨੂੰ ਤੁਹਾਡੀ ਰੋਜ਼ ਦੀ ਜ਼ਿੰਦਗੀ ਦੇ ਹੋਰ ਕਰੀਬ ਕਰ ਦੂਗੇ, ਇੱਕ ਈਜ਼ੀਪਨ ਲੈ ਆਓਗੇ। ਸੋ ਆਪਾਂ ਕੁਛ ਗੱਲਾਂ ਇਹੋ ਜਿਹੀਆਂ ਡਿਸਕਸ ਕਰਦੇ ਹਾਂ। ਕੁਇਕ ਟਿਪਸ ਕੀ ਹੈ ਜੇ ਕੋਈ ਇਕੱਲਾਪਨ ਮਹਿਸੂਸ ਕਰ ਰਿਹਾ ਹੈ, ਉਹ ਕੀ ਕਰ ਸਕਦਾ ਆ? ਮੈਨੂੰ ਲੱਗਦਾ ਖੁਦ ਦੇ ਨਾਲ ਉਹ ਕਨੈਕਸ਼ਨ ਬਣਾਉਣਾ ਬਹੁਤ ਜ਼ਰੂਰੀ ਹੈ। ਜਦ ਆਪਾਂ ਖੁਦ ਤੋਂ ਬਹੁਤ ਦੂਰ ਹੋ ਜਾਂਦੇ ਹਾਂ, ਖੁਦ ਨੂੰ ਨਹੀਂ ਸਮਝ ਪਾਉਂਦੇ, ਆਪਣੇ ਅੰਦਰ ਇੱਕ ਬਹੁਤ ਕਿਓਸ ਚੱਲ ਰਿਹਾ ਆ, ਆਪਣੇ ਥੋਟਸ ਫੀਲਿੰਗ ਸਾਰਾ ਕੁਝ ਬਹੁਤ ਮਿਕਸਡ ਅਪ ਆ, ਫਿਰ ਆਪਾਂ ਕੀ ਸਿੰਪਲ ਐਕਟੀਵਿਟੀ ਕਰ ਸਕਦੇ ਹਾਂ ਜਿਹਦੇ ਨਾਲ ਆਪਾਂ ਖੁਦ ਦੇ ਨਾਲ ਕਨੈਕਟ ਕਰ ਸਕੀਏ? ਇੱਕ ਸਿੰਪਲ ਚੀਜ਼ ਤੁਸੀਂ ਕਰ ਸਕਦੇ ਆ, ਤੁਸੀਂ ਇੱਕ ਇਹੋ ਜਿਹਾ ਗਾਣਾ ਲੱਭੋ ਜੋ ਤੁਹਾਡੇ ਮਨ ਨੂੰ ਬਹੁਤ ਪਸੰਦ ਹੈ, ਤੁਹਾਨੂੰ ਬਹੁਤ ਵਧੀਆ ਲੱਗਦਾ ਹੈ। ਤੁਸੀਂ ਉਹ ਗਾਣਾ ਸੁਣੋ, ਇਕੱਲੇ ਬੈਠ ਕੇ ਸੁਣੋ, ਤਾਂ ਉਸ ਟਾਈਮ ਨੋਟਿਸ ਕਰੋ ਕਿ ਤੁਹਾਨੂੰ ਕਿਹੋ ਜਿਹਾ ਮਹਿਸੂਸ ਹੋ ਰਿਹਾ ਆ, ਤੁਹਾਡੀ ਬੋਡੀ ਨੂੰ ਕਿਹੋ ਜਿਹਾ ਮਹਿਸੂਸ ਹੋ ਰਿਹਾ ਆ। ਆਪਣੇ ਥੋਟਸ ਅੱਡ ਆ, ਬਟ ਜੋ ਆਪਾਂ ਮਹਿਸੂਸ ਕਰ ਰਹੇ ਹਾਂ ਆਪਣੀ ਬੋਡੀ ਵਿੱਚ ਮਹਿਸੂਸ ਕਰ ਰਹੇ ਹਾਂ, ਉਹਨੂੰ ਮਹਿਸੂਸ ਕਰਨਾ ਬਹੁਤ ਜ਼ਰੂਰੀ ਹੈ। ਸੋ ਇੱਕ ਇਹ ਸਿੰਪਲ ਜੀ ਟਿਪ ਹੈ, ਤੁਸੀਂ ਕਰ ਸਕਦੇ ਆ ਖੁਦ ਨਾਲ ਕਨੈਕਸ਼ਨ ਸਟਾਰਟ ਕਰਨ ਲਈ, ਫੋਰਮ ਕਰਨ ਲਈ। ਦੂਸਰੀ ਗੱਲ, ਆਪਾਂ ਲੋਕਾਂ ਨਾਲ ਕਿੱਦਾਂ ਕਨੈਕਸ਼ਨ ਫੋਰਮ ਕਰ ਸਕਦੇ ਹਾਂ ਜਦ ਆਪਾਂ ਉਹ ਸਟੇਜ 'ਤੇ ਹਾਂ ਜਿੱਥੇ ਆਪਣਾ ਮਨ ਨਹੀਂ ਕਰਦਾ ਕਿਸੇ ਨਾਲ ਗੱਲ ਕਰਨ ਦਾ, ਕਿਸੇ ਨਾਲ ਟਾਈਮ ਸਪੈਂਡ ਕਰਨ ਦਾ, ਜਾਂ ਆਪਾਂ ਬਹੁਤ ਆਈਸੋਲੇਟਿਡ ਹੋ ਗਏ ਹਾਂ, ਲੋਕਾਂ ਤੋਂ ਬਹੁਤ ਦੂਰ ਹੋ ਗਏ ਹਾਂ। ਆਪਾਂ ਇੱਕ ਇਹੋ ਜਿਹੀ ਹੌਬੀ ਲੱਭ ਸਕਦੇ ਹਾਂ ਜੋ ਆਪਾਂ ਨੂੰ ਕਿਸੇ ਦੇ ਨਾਲ ਕਰਨੀ ਪਸੰਦ ਹੈ। ਹੋ ਸਕਦਾ ਹੈ ਕੁਕਿੰਗ ਹੈ, ਗਾਰਡਨਿੰਗ ਹੈ, ਪੇਂਟਿੰਗ ਹੈ, ਕੋਈ ਵੀ ਇਹੋ ਜਿਹੀ ਆਪਾਂ ਐਕਟੀਵਿਟੀ ਲੱਭ ਸਕਦੇ ਹਾਂ ਜੋ ਕਿਸੇ ਹੋਰ ਨੂੰ ਵੀ ਕਰਨੀ ਪਸੰਦ ਹੈ। ਸੋ ਇੱਕ ਐਕਟੀਵਿਟੀ ਪਹਿਲਾਂ ਲੱਭੋ ਜੋ ਤੁਹਾਨੂੰ ਬਹੁਤ ਪਸੰਦ ਹੈ, ਫਿਰ ਕਿਸੇ ਬਾਰੇ ਸੋਚੋ ਜਿਹਨੂੰ ਤੁਸੀਂ ਇਨਵਾਈਟ ਕਰ ਸਕਦੇ ਹੋ, ਜਿਹਦੇ ਨਾਲ ਉਹ ਐਕਟੀਵਿਟੀ ਕਰ ਸਕਦੇ ਹੋ। ਜਦੋਂ ਆਪਾਂ ਬਹੁਤ ਇਕੱਲਾਪਨ ਮਹਿਸੂਸ ਕਰਦੇ ਹਾਂ, ਕਈ ਵਾਰ ਆਪਾਂ ਲੋਕਾਂ ਨਾਲ ਇੰਨਾ ਖੁੱਲ੍ਹਣਾ ਨਹੀਂ ਚਾਹੁੰਦੇ ਬਿਕਾਜ਼ ਆਪਾਂ ਖੁਦ ਨੂੰ ਸਮਝਣ ਦੀ ਕੋਸ਼ਿਸ਼ ਕਰਦੇ ਹਾਂ। ਤਾਂ ਹੀ ਇੱਕ ਸਿੰਪਲ ਸਟੈਪ ਹੈ, ਆਪਾਂ ਕੋਈ ਐਕਟੀਵਿਟੀ ਕਿਸੇ ਨਾਲ ਕਰ ਸਕੀਏ ਜਿੱਥੇ ਆਪਾਂ ਨੂੰ ਸੋਸ਼ਲ ਕਨੈਕਸ਼ਨ ਫੀਲ ਹੋਵੇ ਕਿਸੇ ਹੋਰ ਇਨਸਾਨ ਦੇ ਨਾਲ। ਤਾਂ ਜੋ ਸਭ ਤੋਂ ਜ਼ਰੂਰੀ ਗੱਲ ਹੈ ਉਹ ਹੈ ਆਪਾਂ ਆਪਣਾ ਕਨੈਕਸ਼ਨ ਜ਼ਿੰਦਗੀ ਨਾਲ ਬਣਾਉਣਾ ਸਿੱਖੀਏ। ਆਪਾਂ ਉਹ ਜਾਂ ਡੀਪਰ ਕੁਐਸਚਨਸ ਪੁੱਛਦੇ ਹਾਂ, ਆਪਾਂ ਉਹ ਕਨੈਕਸ਼ਨ ਆਪਣੇ ਰੱਬ ਨਾਲ, ਆਪਣੀ ਯੂਨੀਵਰਸ ਨਾਲ, ਇਹ ਲਾਈਫ ਫੋਰਸ ਨਾਲ ਬਣਾਉਣਾ ਸਿੱਖੀਏ। ਆਪਾਂ ਇੱਕ ਦੂਸਰੇ ਨੂੰ ਸਲਾਹ ਦਿੰਦੇ ਹਾਂ ਜਾਂ ਫੋਲੋ ਵੀ ਕਰਦੇ ਹਾਂ ਕਿ ਪਾਠ ਕਰੋ, ਰੱਬ 'ਤੇ ਭਰੋਸਾ ਰੱਖੋ, ਪਰ ਮੈਨੂੰ ਲੱਗਦਾ ਹੈ ਹੁਣ ਆਪਾਂ ਉਹੋ ਜਿਹੀ ਸਟੇਜ 'ਚ ਰਹਿ ਰਹੇ ਹਾਂ ਜਿੱਥੇ ਆਪਾਂ ਬਸ ਪਾਠ ਕਰਨਾ ਨਹੀਂ ਚਾਹੀਦਾ, ਆਪਾਂ ਨੂੰ ਪਾਠ ਸਮਝਣ ਦੀ ਲੋੜ ਹੈ। ਜੇ ਗੁਰਬਾਣੀ ਵਿੱਚ ਲਿਖਿਆ ਆ ਕਿ ਰੱਬ ਸਾਰਿਆਂ 'ਚ ਵਸਦਾ ਹੈ, ਆਪਣੇ ਆਸ-ਪਾਸ ਹਮੇਸ਼ਾ ਹੈ, ਬਟ ਤਾਂ ਵੀ ਆਪਾਂ ਸਾਰਿਆਂ ਨੂੰ ਇਕੱਲਾਪਨ ਮਹਿਸੂਸ ਹੁੰਦਾ ਆ, ਫਿਰ ਆਪਾਂ ਨੂੰ ਉਹ ਸਮਝਣ ਦੀ ਲੋੜ ਹੈ ਕਿਉਂ ਹੁੰਦਾ ਆ। ਸੋ ਆਪਾਂ ਉਹੋ ਜਿਹੀ ਸਟੇਜ 'ਤੇ ਹੁਣ ਆ ਜਾਈਏ ਜਿੱਥੇ ਆਪਾਂ ਗੁਰਬਾਣੀ ਇਕੱਲਾ ਪੜ੍ਹੀਏ ਨਾ, ਇਕੱਲਾ ਕੀਰਤਨ ਨਾ ਕਰੀਏ, ਆਪਾਂ ਉਹ ਚੀਜ਼ਾਂ ਸਮਝੀਏ ਤਾਂ ਆਪਣੀ ਜ਼ਿੰਦਗੀ ਵਿੱਚ ਅਪਲਾਈ ਕਰੀਏ। ਉਹ ਇੱਕ ਸਭ ਤੋਂ ਇੰਪੋਰਟੈਂਟ ਚੀਜ਼ ਹੈ ਆਪਣੀ ਲਾਈਫ ਦੇ ਵਿੱਚ, ਆਪਣੀ ਜ਼ਿੰਦਗੀ ਬਿਹਤਰ ਜੀਣ ਦੇ ਵਿੱਚ, ਇੱਕ ਸਪੋਰਟ ਫੀਲ ਕਰਨ ਦੇ ਵਿੱਚ, ਉਹ ਕਨੈਕਸ਼ਨ ਫੀਲ ਕਰਨ ਦੇ ਵਿੱਚ। ਕਿਉਂਕਿ ਜੋ ਆਪਣਾ ਕਨੈਕਸ਼ਨ ਰੱਬ ਨਾਲ ਹੈ, ਉਹ ਪਰਮਾਤਮਾ ਨਾਲ ਹੈ, ਜੋ ਆਪਣੇ ਵਿੱਚ ਰੱਬ ਹੈ ਉਹਦੇ ਨਾਲ ਹੈ, ਉਹ ਆਪਾਂ ਨੂੰ ਜ਼ਿੰਦਗੀ ਦੇ ਬਹੁਤ ਸਾਰੇ ਜਵਾਬ ਦੇ ਦਿੰਦਾ ਹੈ ਕਿ ਆਪਾਂ ਜ਼ਿੰਦਗੀ ਕਿਸ ਨਜ਼ਰੀਏ ਨਾਲ ਜੀ ਸਕਦੇ ਹਾਂ, ਜ਼ਿੰਦਗੀ ਵਿੱਚ ਕੀ ਕੁਝ ਜ਼ਰੂਰੀ ਹੈ। ਜੇ ਤੁਸੀਂ ਵੀਡੀਓ ਐਂਡ ਤੱਕ ਦੇਖੀ ਹੈ, ਹੋ ਸਕਦਾ ਹੈ ਤੁਸੀਂ ਆਪਣੀ ਜ਼ਿੰਦਗੀ ਦੇ ਵਿੱਚ ਜਾਂ ਤੁਹਾਡੇ ਆਸ-ਪਾਸ ਕੋਈ ਇਕੱਲਾਪਨ ਮਹਿਸੂਸ ਕਰ ਰਿਹਾ ਹੋਵੇ। ਮੈਂ ਇਹੀ ਕਹੂੰਗੀ ਕਿ ਅੱਜ ਕੱਲ੍ਹ ਆਪਾਂ ਕੋਲ ਬਹੁਤ ਸਪੋਰਟ ਹੈਗਾ ਆ, ਇਹੋ ਜਿਹੀਆਂ ਗੱਲਾਂ ਬਾਰੇ ਹੋਰ ਕਨਵਰਸੇਸ਼ਨ ਹੋ ਰਹੀ ਹੈ, ਇਹੋ ਜਿਹੀਆਂ ਗੱਲਾਂ 'ਤੇ ਆਪਾਂ ਅਵੇਅਰਨੈਸ ਕ੍ਰੀਏਟ ਕਰਨਾ ਚਾਹ ਰਹੇ ਹਾਂ ਤਾਂ ਕਿ ਆਪਾਂ ਸਾਰੇ ਇੱਕ ਦੂਸਰੇ ਨੂੰ ਸਪੋਰਟ ਕਰ ਸਕੀਏ। ਤੁਸੀਂ ਇਹ ਵੀਡੀਓ ਨੂੰ ਐਂਡ ਤੱਕ ਦੇਖਿਆ, ਹੋਪ ਤੁਹਾਨੂੰ ਇਹਦੇ ਨਾਲ ਕੋਈ ਮਦਦ ਮਿਲੀ ਹੋਵੇ। ਪਲੀਜ਼ ਤੁਸੀਂ ਇਹ ਵੀਡੀਓ ਨੂੰ ਲਾਈਕ ਤਾਂ ਸ਼ੇਅਰ ਜ਼ਰੂਰ ਕਰਿਓ। ਥੈਂਕ ਯੂ ਜੀ।